ਗੁਰੂ ਨਾਨਕ ਦੇਵ ਜੀ ਬਾਰੇ ਕਵਿਤਾ ਹੈ ਬੰਦਿਆਂ ਦਾ ਪਿਆਰਾ ਨਾਨਕ ਕਵੀ ਦਰਸ਼ਨ ਸਿੰਘ ਵਾਰਾ ਸਦਕਿਆ ਓਏ ਮੋਦੀਆ ਅੱਜ ਦਿਨ ਦੇ ਆਉਣ ਵਾਲਿਆ 13 13 ਆਖੇ ਸਭ ਕੁਝ ਲੁੱਟਾਉਣ ਵਾਲਿਆ ਕੋਈ ਆਇਆ ਰੱਬ ਪੈਗੰਬਰ ਕਹਾਉਣ ਵਾਸਤੇ ਪਰ ਤੂੰ ਆਇਓ ਦੁੱਖ ਮਨੁੱਖਤਾ ਦੇ ਮਿਟਾਉਣ ਵਾਸਤੇ ਨਾਨਕੀ ਦੇ ਵੀਰ ਦਿਲ ਦੀ ਧੀਰ ਤੇ ਤ੍ਰਿਪਤਾ ਦੇ ਲਾਲ ਸਾਂਝ ਨਾ ਪਾਈ ਕਿਸੇ ਤੇਰੇ ਜਹੀ ਇਨਸਾਨ ਨਾਲ ਕੋਈ ਬਾਬਰ ਜਦ ਵੀ ਮਜ਼ਲੂਮਾਂ ਦੇ ਸਿਰ ਤੇ ਕੜ ਗਿਆ ਤੀਰ ਬਣ ਕੇ ਕਾਲ ਜੀ ਤੇਰੇ ਦੇ ਵਿੱਚੋਂ ਰੜ ਗਿਆ ਗੈਰਤਾ ਨੂੰ ਦਲ ਦੀਆਂ ਜਦ ਤੇਰੇ ਨੈਣਾ ਤੱਕੀਆਂ ਥੰਮ ਲਈਆਂ ਹੱਥ ਵਧਾ ਕੇ ਜਾਬਰਾਂ ਦੀਆਂ ਚੱਕੀਆਂ ਵੇਖਿਆ ਜਦ ਵਿਕਦੀਆਂ ਗਜ਼ਨੀ ਚ ਭਾਰਤ ਬੱਚੀਆਂ ਤੇਰੀ ਕੋਮਲ ਕਾਲਜੇ ਤੇ ਬਰਛੀਆਂ ਆ ਨੱਚੀਆਂ ਰੱਬ ਨੂੰ ਵੀ ਕਹਿੰਦੇ ਆ ਝੱਕਿਆ ਤੇ ਸ਼ਰਮਾਇਆ ਨਹੀਂ ਤੱਕ ਕੇ ਇਹ ਕੁਝ ਦਰਦ ਤੈਨੂੰ ਮਾਲਕਾ ਆਇਆ ਨਹੀਂ ਸੁਣ ਕੇ ਗੱਲਾਂ ਤੇਰੀਆਂ ਖਰੀਆਂ ਤੇ ਸਿੱਧੀਆਂ ਸਾਧੀਆਂ ਸਿੱਖੀਆਂ ਉਸਤਾਦ ਨੇ ਸ਼ਾਗਿਰਦ ਤੋਂ ਉਸਤਾਦੀਆਂ ਚਾ ਕੇ ਪਰਦਾ ਪਾਪ ਤੋਂ ਭਾਗੋ ਨੂੰ ਤੂੰ ਫਿਰ ਤੂੰ ਫਟਕਾਰਿਆ ਕੋਦਰੇ ਚੋਂ ਦੁੱਧ ਚੁਆ ਕੇ ਕਿਰਤ ਨੂੰ ਸਤਕਾਰਿਆ ਜਿੱਥੇ ਜਿੱਥੇ ਕੋਈ ਅੱਡਾ ਸੀ ਪਖੰਡ ਤੇ ਪਾਪ ਦਾ ਪੁੱਜ ਗਿਓ ਉੱਥੇ ਹੀ ਤੂੰ ਮੰਜ਼ਲਾਂ ਦੇ ਪੈਂਡੇ ਨਾਪਦਾ ਹਰ ਪਖੰਡ ਉੱਤੇ ਤੂੰ ਜਾ ਕੇ ਗਿਆਨ ਚਾਨਣ ਸੁਟਿਆ ਤਾਂ ਜੋ ਇਹ ਇਨਸਾਨ ਹਨੇਰੇ ਵਿੱਚ ਨਾ ਜਾਏ ਲੁੱਟਿਆ ਜਦ ਤੂੰ ਵੇਖੇ ਸੰਖ ਤੇ ਕੜਿਆਲ ਪੂਰੇ ਜਾ ਰਹੇ ਤੂੰ ਕਿਹਾ ਹਨ ਰੋਟੀਆਂ ਲਈ ਤਾਲ ਪੂਰੇ ਜਾ ਰਹੇ ਦੇਖਿਆ ਜਦ ਇਨੀ ਜ਼ਰਤ ਹੋ ਗਈ ਸ਼ੈਤਾਨ ਵਿੱਚ ਬਣ ਕੇ ਪਰਦਾ ਤਣ ਗਿਆ ਇਨਸਾਨ ਤੇ ਭਗਵਾਨ ਵਿੱਚ ਪੰਡਤਾਂ ਮੁੱਲਾ ਮਹੰਤਾਂ ਸਾਧੂਆਂ ਦੇ ਭੇਸ ਵਿੱਚ ਛਾ ਗਿਆ ਸ਼ੈਤਾਨ ਫਿਰ ਸਾਰੇ ਪਵਿੱਤਰ ਦੇਸ਼ ਵਿੱਚ ਤੂੰ ਕਿਹਾ ਕੀ ਲੋੜ ਹੈ ਕੋਈ ਵਿਚੋਲਾ ਪਾਉਣ ਦੀ ਜਦ ਕਿ ਸਿੱਧੀ ਸਾਂਝ ਹੈ ਇਨਸਾਨ ਤੇ ਭਗਵਾਨ ਦੀ ਅੱਖਾਂ ਚ ਝਪਟਕਦਾ ਜਦ ਵੇਖਿਆ ਇਨਸਾਨ ਨੂੰ ਫੜ ਕੇ ਉਂਗਲੀ ਲਿਆ ਬਿਠਾਇਆ ਸਾਹਮਣੇ ਭਗਵਾਨ ਨੂੰ ਪੱਥਰਾਂ ਸਾਵੇਂ ਜਦੋਂ ਦੇਖੀ ਬਲੀ ਇਨਸਾਨ ਦੀ ਤੂੰ ਕਿਆ ਹੱਦ ਤੱਕ ਹੈ ਇਨਸਾਨ ਤੇ ਭਗਵਾਨ ਦੀ ਆਖਿਆ ਆਵਾਰਿਆ ਇਸ ਸੱਚ ਤੇ ਇਤਬਾਰ ਕਰ ਮੇਰ ਉਹਦੀ ਚਾਨ ਹੈ ਤਾਂ ਉਹਦੇ ਬੰਦਿਆਂ ਨੂੰ ਪਿਆਰ ਕਰ ਮੇਰ ਉਹਦੀ ਚਾਨ ਹੈ ਤੇ ਉਹਦੇ ਬੰਦਿਆਂ ਨੂੰ ਪਿਆਰ ਕਰ ਕਰਤਾਰ ਸਿੰਘ ਬਲਗਣ ਦੀ ਕਵਿਤਾ ਹੈ ਸੱਚ ਦਾ ਵਪਾਰੀ ਬਾਲਾ ਜੱਟ ਬਾਲੇ ਨਾਨਕ ਨਾਲ ਰਲਿਆ ਇਕੱਠਾ ਹੋ ਗਿਆ ਜੁੱਟ ਵਪਾਰੀਆਂ ਦਾ ਪੱਲੇ 20 ਰੁਪਈਆਂ ਦੀ ਰਾਸ ਲੈ ਕੇ ਟੁਰਿਆ ਵਣਜ ਨੂੰ ਪੁੱਤਰ ਹਜ਼ਾਰੀਆਂ ਦਾ ਮਾਤਾ ਦਹੀਂ ਖਵਾਈ ਤੇ ਮਤ ਦਿੱਤੀ ਪਿਤਾ ਦੱਸਿਆ ਢੰਗ ਹੁਸ਼ਿਆਰੀਆਂ ਦਾ ਲੋਕਾਂ ਆਖਿਆ ਟੁਰਿਆ ਜੋ ਸੌਦਿਆਂ ਨੂੰ ਮੁੜ ਕੇ ਵਿਗੜਿਆ ਛੋਰ ਪਟਵਾਰੀਆਂ ਦਾ ਇਹ ਪਰ ਕਿਸੇ ਸਿਆਣੇ ਨੂੰ ਆਸ ਨਹੀਂ ਸੀ ਨਫਾ ਇਸ ਮੁੰਡੇ ਬੇ ਉਮੀਦ ਲੈਣਾ ਕਿਹੜਾ ਜਾਣਦਾ ਸੀ ਵੀ ਅੰਛੇ ਲੜਾਂ ਤੋਂ ਇਹਨੇ ਰੱਬ ਦਾ ਝੁੱਗਾ ਖਰੀਦ ਲੈਣਾ ਸੌਦਾ ਵੇਖ ਸਵਲੜਾ ਮਨ ਪਾਉਂਦਾ ਇਸ ਵਨਜਾਰੜੇ ਨੇ ਰਾਸਲਾ ਦਿੱਤੀ ਪੜਤਾ ਵੇਖਿਆ ਨਾ ਤੇ ਨਾ ਕੋਈ ਭਾ ਕੀਤਾ ਅੱਖਾਂ ਮੀਟ ਕੇ ਸਾਈ ਫੜਾ ਦਿੱਤੀ ਕੋਈ ਦੜਾ ਦਲਾਲ ਉਡੀਕਿਆ ਨਾ ਬਿਨਾ ਤੋਲਿਆਂ ਰਕਮ ਚੁਕਾ ਦਿੱਤੀ ਭੁੱਖਾ ਵੇਖ ਕੇ ਰੱਬ ਦੇ ਬੰਦਿਆਂ ਨੂੰ ਰੱਬ ਵਾਂਗਰਾਂ ਰੋਟੀ ਖਵਾ ਦਿੱਤੀ ਬਾਲਾ ਕੰਬਿਆ ਤੇ ਅਗੁੰਖਿਆ ਉਹਨੂੰ ਜਿੰਸ ਕੋਈ ਵੀ ਭੈੜ ਦੀ ਚੁੱਕਣੀ ਨਹੀਂ ਇਸ ਇੱਕੋ ਹੀ ਵੰਜ ਦੀ ਬਾਲਿਆ ਓਏ ਸਾਥੋਂ ਹਸ਼ਰ ਤੀਕਰ ਖੱਟੀ ਮੁੱਕਣੀ ਨਹੀਂ ਅੜਿਆ ਬਾਲਿਆ ਸੂਜ ਤੋਂ ਕੰਮ ਲਈਏ ਕਰੋਂ ਆਏ ਸਾਂ ਨਫੇ ਦੀ ਲੈ ਉੱਤੇ ਜਿੱਥੋਂ ਸਾਫ਼ ਚਿੱਟਾ ਵਾਧਾ ਨਜ਼ਰ ਆਏ ਕਿਉ ਨ ਰਕਮ ਲਾਈਏ ਉਸੇ ਸ਼ੈ ਉੱਤੇ ਖੱਟੀ ਹੁੰਦਿਆਂ ਕੌਣ ਡੇਕਦਾ ਏ ਸੌਦੇ ਹੁੰਦੇ ਨਹੀਂ ਕਿਸੇ ਦੀ ਰਹਿ ਉੱਤੇ ਦੱਸ ਬਾਲਿਆ ਅਸਾਂ ਕਮਾਉਣਾ ਕੀ ਰਹੀਏ ਜੇਕਰ ਪਿਤਾ ਦੇ ਭੈ ਉੱਤੇ ਲੱਤ ਰਹਿ ਨਹੀਂ ਸਕਦੀ ਦੋਹੀ ਬੇੜੀਂ ਸੱਚੀ ਗੱਲ ਨਹੀਂ ਮੈਥੋਂ ਲੋਕਾਣ ਹੁੰਦੀ ਇਸ ਪਿਤਾ ਤੋਂ ਥੱਪੜਾ ਖਾ ਲਵਾਂਗਾ ਉਸ ਪਿਤਾ ਤੋਂ ਮਾਰ ਨਹੀਂ ਖਾਣ ਹੁੰਦੀ ਨਕਦੋ ਨਕਦ ਸੌਦਾ ਕਰਕੇ ਮੁੜੇ ਘਰ ਨੂੰ ਨਕਦੋ ਨਕਦ ਸੌਦਾ ਕਰਕੇ ਮੁੜੇ ਘਰ ਨੂੰ ਪਾਇਆ ਫਾਨੇ ਗਲ ਉਗਰਾਈਆਂ ਦਾ ਦੌਲਤ ਪੁੱਤ ਨਹੀਂ ਜੱਗ ਤੇ ਲੁਕੇ ਰਹਿੰਦੇ ਮੂਤੇ ਲਾਲੀਆਂ ਤੇਜ਼ ਕਮਾਈਆਂ ਦਾ ਲੋੜਾਂ ਪਿਤਾ ਦੀਆਂ ਹੈ ਨਹੀਂ ਨਿਗਾ ਅੰਦਰ ਨਸ਼ਾ ਅੱਖੀਆਂ ਚ ਬੇਪਰਵਾਹੀਆਂ ਦਾ ਜਾਪੇ ਉਸ ਦੀ ਜੁੱਤੀ ਦੀ ਧੂੜ ਵਿੱਚੋਂ ਉੜਦਾ ਗੰਝ ਸੱਤਾ ਬਾਦਸ਼ਾਹਿਆਂ ਦਾ ਬਾਲੇ ਵੇਖਿਆ ਬਿਰਤੀ ਦੀ ਨੀਝ ਲਾ ਕੇ ਨਫੇਵੰਦ ਸੌਦੇ ਸੱਚਮੁੱਚ ਖਰੇ ਹੋਏ ਨੇ ਉਹਦੇ ਸਿਮਰਨੇ ਦੀ ਇੱਕ ਇੱਕ ਗੰਢ ਅੰਦਰ ਬੁੱਕ ਬੁੱਕ ਲਾਲ ਬਦਖਸ਼ਾਂ ਦੇ ਧਰੇ ਹੋਏ ਨੇ ਪਿੰਡੋਂ ਬਾਹਰ ਆਕੇ ਬੈਠਾ ਵਣਾ ਥੱਲੇ ਨਾਨਕ ਪਹੁੰਚ ਤਲਵੰਡੀ ਦੇ ਜੂ ਅੰਦਰ ਬਾਲਾ ਗਿਆ ਉਹਨੇ ਜਾ ਕੇ ਗੱਲ ਕੀਤੀ ਰਕਮ ਬੋੜ ਆਇਆ ਟੱਠੇ ਖੂ ਅੰਦਰ ਗੁੱਸਾ ਬੁੱਢੇ ਦਾ ਸੁਣ ਕੇ ਜਵਾਨ ਹੋਇਆ ਟੁਰਿਆ ਬਾਲ ਮਾਸੂਮਾਂ ਦੀ ਸੂ ਅੰਦਰ ਡਿੱਠਾ ਜਦੋਂ ਉਹਨੇ ਪੁੰਜ ਸ਼ਾਂਤੀ ਦਾ ਸੁਗੋਂ ਗਿਆ ਉਲਟਾ ਹੁਦਲੂ ਅੰਦਰ ਜਾਂਦੇ ਸਾਰ ਉਸ ਪੁੱਛੀ ਨਾ ਗੱਲ ਕੋਈ ਭੰਬੜ ਕਰੋਧ ਦੇਹੀ ਵਾਰਨ ਲੱਗ ਪਿਆ ਬਖਸ਼ਣਹਾਰ ਦਾ ਤਾਰ ਦੇ ਮੂੰਹ ਉੱਤੇ ਜਾਂਦਾ ਥੱਪੜਾ ਹੀ ਮਾਰਨ ਲੱਗ ਪਿਆ ਉਧਰ ਪਤਾ ਲੱਗਾ ਭੈਣ ਨਾਨਕੀ ਨੂੰ ਉਹਦੀ ਵਾਟ ਉਤੋਂ ਮੋਤੀ ਵਾਰਦੀ ਏ ਭੱਜੀ ਵਾਂਗ ਸੁਦਾਈਆਂ ਦੇ ਭਾਲ ਅੰਦਰ ਭੁੱਖੀ ਰੱਜ ਕੇ ਉਹਦੇ ਦੀਦਾਰ ਦੀਏ ਲੰਬਾ ਹੋਸ਼ ਗਵਾ ਕੇ ਵੀਰ ਤਾਈ ਜੱਫਾ ਉਸ ਨੂੰ ਘੁੱਟ ਕੇ ਮਾਰਦੀ ਏ ਕਦੇ ਉਹਦੇ ਅਥਰੂ ਪਹੁੰਚਦੀਏ ਉਹਦੇ ਕੱਪੜੇ ਕਦੀ ਸੰਵਾਰਦੀਏ ਉਹ નિર્ਦੋਸ਼ ਦੋਸ਼ੀ ਬੁੱਤ ਬਣ ਕੇ ਨੀਲ ਗੱਲ ਤੇ ਇਸ ਤਰ੍ਹਾਂ ਜਾਪਦਾ ਏ ਜਿਵੇਂ ਖਿੜੇ ਗੁਲਾਬ ਦੇ ਫੁੱਲ ਉੱਤੇ ਭੌਰਾ ਬੈਠ ਕੇ ਰਾਗ ਲਾਪਦਾ ਏ ਪੋਬਾ ਮਾਰ ਕੇ ਪਿਤਾ ਨੂੰ ਕਹਿਣ ਲੱਗੀ ਪਿਤਾ ਭੋਲਿਆ ਕਹਿਰ ਗੁਜ਼ਾਰਿਆ ਈ ਇਹਦੀ ਜੁੱਤੀ ਤੋਂ ਵਾਰਦੇ ਰਾਸ ਨਹੀਂ ਇਹਦਾ ਪਿਆਰ ਰੁਪਈਆਂ ਤੋਂ ਵਾਰਿਆ ਈ ਜੂਆ ਖੇਡ ਕੇ ਕਿਤੇ ਨਹੀਂ ਹਾਰ ਆਇਆ ਕਿਹੜੀ ਗੱਲ ਤੇ ਹੌਸਲਾ ਹਾਰਿਆ ਈ ਵੀ ਛਿਲੜਾਂ ਤੋਂ ਪਿਤਾ ਭੋਲਿਆ ਵੇ ਮੇਰੇ ਵੀਰ ਭਗਵਾਨ ਨੂੰ ਮਾਰਿਆ ਈ ਜੇ ਮੈਂ ਜਾਣਦੀ ਇਸ ਤਰ੍ਹਾਂ ਮਾਰਨਾ ਏ ਜਾਨੋ 20 ਰੁਪਏ ਪਿਆਰੇ ਨੂੰ ਹੋੜ ਦਿੰਦੀ ਤੈਨੂੰ 20 ਰੁਪਏ ਲਿਆ ਦਿੰਦੀ ਆਪਣੀ ਮੁਰਕੀ ਸੁਨਿਆਰੇ ਨੂੰ ਮੋੜ ਦਿੰਦੀ ਕਿਸੇ ਦੱਸਿਆ ਰਾਏ ਬੁਲਾਰ ਤਾਈ ਉਸ ਵੀ ਸੁਣਦਿਆਂ ਹੋਸ਼ ਭੁਲਾ ਦਿੱਤੀ ਲੈ ਕੇ ਗੁੱਥੀ ਰੁਪਈਆਂ ਦੀ ਉੱਠ ਭੱਜਾ ਆਕੇ ਕਾਲੂ ਦੇ ਹੱਥ ਫੜਾ ਦਿੱਤੀ ਲੱਗਾ ਕਹਿਣ ਕਮਾਇਆ ਈ ਜ਼ੁਲਮ ਕਾਲੂ ਮੇਰੇ ਮੱਥੇ ਤੇ ਕਾਲਖ ਹੀ ਲਾ ਦਿੱਤੀ ਮੇਰੇ ਸ਼ਹਿਰ ਚ ਰੱਬ ਨੂੰ ਮਾਰਿਆ ਈ ਮੇਰੀ ਜਾਗੀ ਤਕਦੀਰ ਸਵਾ ਦਿੱਤੀ ਪਿਆ ਸੌਦੇ ਦੀ ਘਾਟ ਤੋਂ ਝੂਰਨਾ ਏ ਕਾਲੂ ਵੇਖ ਲਈ ਜਗਤ ਗਵਾ ਮੇਰਾ ਇਸੇ ਸੌਦੇ ਦੀ ਬਰਕਤ ਦੇ ਨਾਲ ਰਹਿ ਸੀ ਦੁਨੀਆ ਵਿੱਚ ਨਾਨਕ ਬਾਦਸ਼ਾਹ ਮੇਰਾ ਇਸੇ ਸੌਦੇ ਦੀ ਬਰਕਤ ਦੇ ਨਾਲ ਰਹਿ ਸੀ ਦੁਨੀਆ ਵਿੱਚ ਨਾਨਕ ਬਾਦਸ਼ਾਹ ਮੇਰਾ ਨੰਦ ਲਾਲ ਨੂਰਪੁਰੀ ਦਾ ਗੀਤ ਹੈ ਮੇਰੇ ਵੀਰ ਨੂੰ ਫਕੀਰ ਨਾ ਨੀ ਆਖਿਓ ਮੇਰੇ ਵੀਰ ਨੂੰ ਫਕੀਰ ਨਾ ਨੀ ਆਖਿਓ ਨੀ ਉੱਚੀਆਂ ਮਹਿਲਾਂ ਵਾਲੀਓ ਨੇ ਨੂੰ ਨਾਨਕੀ ਦਾ ਵੀਰ ਵੀਰ ਆਖਿਓ ਨੀ ਉੱਚਿਆ ਮਹੱਲਾਂ ਵਾਲਿਓ ਘਰ ਦੇ ਦੁਸ਼ਾਲੇ ਸੁੱਟ ਗਿਆ ਸੁੱਚੇ ਜਾਣ ਕੇ ਪਾਟੀ ਜੀ ਗੋਦੜੀ ਬਣਾਈ ਲੀਰਾਂ ਛਾਂ ਕੇ ਉਹਦੀ ਲੀਰ ਨੂੰ ਨਾ ਲੀਰ ਲਈ ਰੱਖਿਓ ਨੀ ਉੱਚਿਆ ਮਹੱਲਾਂ ਵਾਲਿਓ ਬਾਲੇ ਮਰਦਾਨੇ ਨਾਲ ਬੰਨ ਬੰਨ ਢਾਣੀਆਂ ਮਾੜਿਆਂ ਗਰੀਬਾਂ ਦੀਆਂ ਪੌਂਦਾ ਕਹਾਣੀਆਂ ਸੱਚੇ ਰੱਬ ਦਾ ਉਹ ਵੀਰ ਵੀਰ ਆਖਿਓ ਨੀ ਉੱਚਿਆ ਮਹੱਲਾ ਵਾਲਿਓ ਮੇਰੇ ਵੀਰ ਨੂੰ ਫਕੀਰ ਨਾ ਨਹੀਂ ਆਖਿਓ ਨੀ ਉੱਚਿਆ ਮਹੱਲਾ ਵਾਲਿਓ ਲਾਲੂ ਤਰਖਾਨ ਘਰ ਬੈਠਾ ਰੋਟੀ ਖਾਣ ਨੂੰ ਰਾਜਿਆਂ ਨੇ ਸੱਦਿਆ ਤੇ ਮਨ ਦਾ ਨਾ ਜਾਣ ਨੂੰ ਉਹਨੂੰ ਸੱਚਿਆਂ ਦਾ ਪੀਰ ਪੀਰਾ ਆਖਿਓ ਨੀ ਉੱਚਿਆ ਮਹੱਲਾ ਵਾਲਿਓ ਸੱਜਣਾ ਤੇ ਠੱਗਾਂ ਤਾਂ ਹੀ ਸੱਜਣ ਬਣਾ ਗਿਆ ਰਿੱਠੇ ਮਿੱਠੇ ਹੋ ਗਏ ਨੀ ਉਹ ਜਿੱਥੇ ਹੱਥ ਲਾ ਗਿਆ ਉਨੂੰ ਰੱਬ ਦੀ ਹੀ ਤਸਵੀਰ ਆਖਿਓ ਨੀ ਉੱਚਿਆਂ ਮਹੱਲਾਂ ਵਾਲਿਓ ਮੇਰੇ ਵੀਰ ਨੂੰ ਫਕੀਰ ਨਾ ਨੀ ਆਖਿਓ ਨੀ ਉੱਚਿਆਂ ਮਹੱਲਾਂ ਵਾਲਿਓ ਉਹਦੀਆਂ ਉਡੀਕਾਂ ਚ ਮੈਂ ਬੋਰੀ ਬੋਰੀ ਹੋ ਗਈ ਨੂਰਪੂਰੀ ਆਵੇਗਾ ਬਰੂਹਾਂ ਚ ਖਲੋ ਗਈ ਮੇਰੀ ਬੱਜ ਦੀ ਨਾ ਧੀਰ ਧੀਰ ਆਖਿਓ ਨੀ ਉੱਚਿਆਂ ਮਹੱਲਾਂ ਵਾਲਿਓ ਮੇਰੇ ਵੀਰ ਨੂੰ ਫਕੀਰ ਨਾ ਨੀ ਆਖਿਓ ਨੀ ਉੱਚਿਆਂ ਮਹੱਲਾਂ ਵਾਲਿਓ ਨੀ ਉਹ ਨੂੰ ਨਾਨਕੀ ਦਾ ਵੀਰ ਵੀ ਰੱਖਿਓ ਨੀ ਉੱਚਿਆਂ ਮਹੱਲਾਂ ਵਾਲਿਓ ਧੰਨਵਾਦ